हाँ जी बाबे, की हाल चाल नहीं जी? वेलकम बैक टू माई चैनल। किदा हो सारे? उम्मीद करता हूँ जितने भी होंगे रब की रहमत नाल ठीक ही होंगे। सो अज काफ़ी दिनों बाद आप वापस आ गए हैं। मैंने किन्ने बंदे मैसेज आ गया भी वीडियो बना मुंडिया, वीडियो बना, पर मुंडा कहता नहीं मुंडे वीडियो नहीं बनानी। और मेन मसला यार ये कि मेरा मोबाइल हो गया खराब, तो इस वजह तो मैं फिर वीडियो नहीं बनाई। तो हूँ बैक आ गए हैं वापस, हूँ इंशाल्लाह लगातार रेगुलर वीडियो आप बनाया करनी, रेगुलर पाया करनी है इंशाल्लाह इंशाल्लाह इंशाल्लाह। सब तो पहला जी मैं गल करनी हूँ वो है कि वाई आई एम स्टार्टिंग माई यूट्यूब चैनल एंड वॉल्यूम। मकसद वो चीज़ ये वा कि मैं वीडियो बनाने का शौक आ, बाकी मैं भाई एक दो बंद इंस्पायर काफ़ी ज़्यादा होया वा, तो सो मैं सोचा वा कि मैं टैलेंट हैगा मैं बना सकता, सो मैं बनानी शुरू कर दी है। बाकी तुम दसा मेरे टैलेंट है कि नहीं बोल रहा इदा तो लग रहा, बाकी हले अपनी स्टार्टिंग मैं नहीं पता वीडियो कि बन रही मेरी कि नहीं बन रही, या मैं हले ना ही मैंने इस चीज़ का पता भी वीडियो बनाने कि सो इदा भी हो भाई कबूल करो, गाला गुला ना कटे हूँ कमेंटा कमेंटा। सो आप हम एक गल करनी टॉपिक हो रहा है करोना। अपने मुल्क तकरीबन सारी दुनिया से बीमारी एक आई करोना वायरस नाम की एक बीमारी आई करोना करोना वायरस। तो ये बीमारी जी भाई बहुत तेजी में फैल रही है, बहुत ज़्यादा बंदे मर रहे हैं। सब तो ज़्यादा है कि पहला फिर शुरू होया चाइना तो शुरू होया, चाइना तो शुरू होकर फिर इटली सारे मुल्क मतलब चल गया वा। इटली के बहुत ज़्यादा खराब ने, इटली बहुत ज़्यादा लोग मार रहे हैं। तो भाई असी इस बचना वा, साढ़े पाकिस्तान के भी लोगों कहा जा रहा, पाकिस्तान के भी आया वो लोगों को कहा जा रहा, पर लोग जड़े आ नहीं मानते भाई, मजाक करते हैं। मैं वीडियो पावगा देखो बीबी कौन कदन है तू नाल किधर लई फिरदा है नकाब हटा इधर कर बीबी मुंह घर वाले पता दाड़ी उगी वे बंदा है ला मखूर तो हेलो इधर आओ भाई तू चल ला तू भी इथे रहन दे लाना नहीं कुछ भी ए तो बाद एक चीज है भाई, जे तुसी इत्थों बचना ना तुहानू घरां च रहना पैना। स्टे होम स्टे सेव लाइव्स, स्टे होम सेव लाइव्स, लोकां दी जिहड़ी जिंदगियां ना उन्होंने बचाओ तो घर आवो। घर रहने का यह बड़ा बेनीफिट आ कि सू जब हो नहीं सकता अभी बिल्कुल अपने घर रहो, क्योंकि हुकूमत ने भी इस चीज़ का लॉकडाउन कर दिता है, हुकूमत ने ऐलान कर दिता दुकाना बंद हो गई, सिर्फ जनरल स्टोर वगैरह मेडिकल स्टोर खुले आ। सो हुकूमत ने लॉकडाउन किया भाई, तो पाबंदी करो, लोग नहीं पाबंदी करते इस चीज़ की, बाकी आप एहतियात करनी है, आप घर च रहना वा। यूज ऑलवेज यूज मास्क, जो तुम बाहर जाना तक मास्क होना चाहिए, तक ग्लव्स होने चाहिए, ग्लव्स यूज करने मास्क पा के रखो, जो बाहर जाओ जो बाहर जाओ तो किसी चीज़ को टच करो, तुम आके अपने हैंड वॉश करो, हैंड सैनिटाइजर ले लो, हैंड सैनिटाइजर तक को नहीं है तो अपना वो साबन हाथ वाश कर सकते हो, वो सैकेंडली वाश करो अपने हाथ। तो करोना जो हों बंद बंद चैक कि करे हम बंद हर बंद मैडिकल चैकअप इतने है नहीं फ्री, तो चैक कि करना वा वो जी ज़्यादा तस्तीक की हुई है ना अच्छे जिनी तस्तीक हो गई उन्होंने कहा होल्ड योर ब्रेथ फॉर 10 सेकंड, अपने सह रोकते आप 10-10 सेकंड 20 सेकंड ही रोकते हैं फिर देख लें कि अपना हों अलहमदुल्ला ठीक है बिलकुल। सो
ਹੁਣ ਇਹ ਜਿਹੜੀ ਕਰੋਨਾ ਵਾਇਰਸ ਦੀ ਬਿਮਾਰੀ ਹੈ, ਇਹ ਜਿਹੜੀ ਹੁੰਦੀ ਹੈ ਨਾ ਜ਼ਿਆਦਾਤਰ ਜਿਹੜੇ ਵੱਡੇ ਲੋਕ ਨੇ, ਜ਼ਿਆਦਾ ਉਮਰ ਦੇ ਲੋਕ ਨੇ, ਮਤਲਬ ਉਹਨਾਂ ਨੂੰ ਹੁੰਦੀ ਜਲਦੀ, ਜਿਹਨਾਂ ਨੂੰ ਸ਼ੂਗਰ ਵਗੈਰਾ ਹੋਵੇ ਜਾਂ ਜਿਹਨਾਂ ਨੂੰ ਪਹਿਲਾਂ ਤੋਂ ਮਸਲਾ ਹੋਵੇ ਅਤੇ ਫੇਫੜਿਆਂ ਦਾ ਮਸਲਾ ਹੋਵੇ, ਸਾਹ ਦਾ ਮਸਲਾ ਹੋਵੇ, ਇਹਨਾਂ ਜਿਹੜੇ ਬਜ਼ੁਰਗ ਨੇ ਉਹਨਾਂ ਨੂੰ ਹੁੰਦੀ ਆ, ਸੋ ਉਹਨਾਂ ਨੂੰ ਜਲਦੀ ਹੁੰਦੀ ਆ। ਜਿਹੜੇ ਬੰਦੇ ਦਾ ਇਮਿਊਨ ਸਿਸਟਮ ਕਮਜ਼ੋਰ ਹੋਣਾ, ਉਸ ਬੰਦੇ ਨੂੰ ਬਿਮਾਰੀ ਹੁੰਦੀ ਬੜੀ ਜਲਦੀ। ਸੋ ਜਿਸ ਬੰਦੇ ਦਾ ਇਮਿਊਨ ਸਿਸਟਮ ਜਿਹੜਾ ਬਿਲਕੁਲ ਠੀਕ ਹੈ ਨਾ, ਉਹ ਬੰਦਾ ਇਹਦੇ ਨਾਲ ਫਾਈਟ ਕਰ ਸਕਦਾ, ਬਿਲਕੁਲ ਫਾਈਟ ਕਰ ਸਕਦਾ। ਸੋ ਕਹੋ ਕਿ ਆਪਣਾ ਇਮਿਊਨ ਸਿਸਟਮ ਜਿਹੜਾ ਨੂੰ ਗੁੱਡ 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 ਰੱਖੋ। ਸੋ ਹੁਣ ਲੋਕਡਾਊਨ ਦੀ ਵਜ੍ਹਾ ਜਿਹੜੀ, ਹੁਣ ਲੋਕਡਾਊਨ ਵੀ ਕੀਤਾ ਹਕੂਮਤ ਨੇ, ਲੋਕਡਾਊਨ ਦੀ ਵਜ੍ਹਾ ਤੋਂ ਲੋਕ ਜਿਹੜੇ ਨੇ ਘਰਾਂ 'ਚ ਬਹਿ ਰਹੇ ਨੇ, ਕੰਮ ਬੰਦ ਹੋ ਗਏ ਨੇ ਲੋਕਾਂ ਦੇ। ਸੋ ਲੋਕ ਕਹਿ ਰਹੇ ਨੇ ਸਾਨੂੰ ਰਾਸ਼ਨ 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 ਰਾਸ਼ਨ। ਸੋ ਹਕੂਮਤ ਨੇ ਇਹ ਚੀਜ਼ ਸ਼ੁਰੂ ਕੀਤੀ ਆ, ਹਕੂਮਤ ਨੇ ਇੱਕ ਤੁਹਾਨੂੰ ਨੰਬਰ ਦਿੱਤਾ ਵਾ, ਪਾਕਿਸਤਾਨ ਦੇ ਜਿਹੜੇ ਲੋਕ ਨੇ ਉਹਨਾਂ ਨੇ ਦੱਸਿਆ, ਹਕੂਮਤ ਨੇ ਤੁਹਾਨੂੰ ਇੱਕ ਨੰਬਰ ਦਿੱਤਾ ਹੋਇਆ ਵਾ। ਉਸ ਨੰਬਰ 'ਤੇ ਤੁਸੀਂ ਆਪਣਾ ਆਈ ਡੀ ਕਾਰਡ ਨੰਬਰ, ਆਪਣੇ ਘਰ ਦੇ ਕਿੰਨੇ ਜੀ ਨੇ ਸਾਰੇ ਸੈਂਡ ਕਰਨੀ ਡਿਟੇਲ, ਉਹ ਜਿਹੜਾ ਮੈਸੇਜ ਆ ਤੁਸੀਂ ਆਪਣਾ 55 'ਤੇ ਸੈਂਡ ਕਰ ਦੇਣਾ ਵਾ। ਸੋ ਹਕੂਮਤ ਨੂੰ ਤੁਹਾਡਾ ਮੈਸੇਜ ਪਹੁੰਚੇਗਾ, ਤੁਹਾਡਾ ਮੈਸੇਜ ਤੁਹਾਨੂੰ ਬਾਅਦ 'ਚ ਉਹਨਾਂ ਕੋਲ ਜਾਏਗਾ, ਤੁਹਾਡਾ ਅਪਰੂਵ ਹੋ ਜਾਏਗਾ ਮੈਸੇਜ, ਅਤੇ ਤੁਹਾਨੂੰ ਵਾਪਸ ਮੈਸੇਜ ਆਏਗਾ ਕਿ ਆਪਣੇ ਕਲੀਵਿੰਗ ਚਲਦੇ ਸਟੋਰ ਤੋਂ ਜਾ ਕੇ ਆਪਣਾ ਰਾਸ਼ਨ ਲੈ ਸਕਦੇ ਬਿਲਕੁਲ ਫ੍ਰੀ। ਅਤੇ ਹੁਣ ਕਰੋਨਾ ਵਾਇਰਸ ਯਾਰ ਚੱਲ ਰਿਹਾ ਵਾ, ਬਿਲਕੁਲ ਲੋਕ ਜਿਆਦੀ ਤਦਬੀਰ ਵੀ ਕਰ ਰਹੇ ਨੇ, ਆਪਣੇ ਘਰਾਂ 'ਚੋਂ ਨਹੀਂ ਨਿਕਲਦੇ। ਸੋ ਜਿਹੜੇ ਨਿਕਲ ਰਹੇ ਨੇ, ਜਿਹੜੇ ਇਸ ਚੀਜ਼ ਨੂੰ ਨਹੀਂ ਸਮਝਦੇ, ਯਾਰ ਸਾਡੀ ਪੁਲਿਸ ਜਿਹੜੀ ਹੈ ਉਹ ਸਾਡੇ ਵਾਸਤੇ, ਸਾਡੀ ਪੁਲਿਸ ਹੋ ਗਈ, ਸਾਡੀ ਆਰਮੀ ਹੋ ਗਈ, ਸਾਡੀ 112 ਵਾਲੇ ਹੋ ਗਏ, ਸਾਡੇ ਜਿਹੜੇ ਆ ਰੈਸਕਿਊ ਵਾਲੇ ਸਾਡੇ ਨਾਲ ਤਾਮਲ ਕਰ ਰਹੇ ਬਿਲਕੁਲ, ਸਾਡੀ ਵਜ੍ਹਾ ਤੋਂ ਬਾਹਰ ਸੜਕਾਂ 'ਤੇ ਫਿਰ ਰਹੇ ਨੇ ਇਸ ਬਿਮਾਰੀ ਦੇ ਹੋਣ ਦੀ ਵਜ੍ਹਾ ਤੋਂ। ਸੋ ਆਪਾਂ ਜਿਹੜਾ ਨਾ ਆਪਣੀ ਪੁਲਿਸ ਨਾਲ ਵੀ ਤਾਮਲ ਕਰਨਾ ਵਾ, ਆਪਣੀ ਆਰਮੀ ਨਾਲ ਵੀ ਤਾਮਲ ਕਰਨਾ, ਅਤੇ ਰੈਸਕਿਊ ਵਾਲੇ ਨਾਲ ਵੀ ਤਾਮਲ ਕਰਨਾ ਵਾ। ਸੋ ਬਾਹਰ ਨਾ ਜਾਓ, ਠੀਕ ਆ, ਜਦੋਂ ਤੁਸੀਂ ਬਾਹਰ ਜਾਂਦੇ ਹੋ, ਜਦੋਂ ਹੁਣ ਇਹਨਾਂ ਨੇ ਕਿਹਾ ਜੀ ਬਾਹਰ ਨਹੀਂ ਜਾਣਾ, ਹੁਣ ਪੁਲਿਸ ਵਾਲਿਆਂ ਦੀ ਡਿਊਟੀ ਹੈ ਲੋਕਾਂ ਨੂੰ ਬਾਹਰ ਨਹੀਂ ਆਉਣ ਦੇਣਾ, ਬਿਨਾਂ ਮਕਸਦ ਬਾਹਰ ਨਹੀਂ ਜਾਣਾ। ਮੈਡੀਕਲ ਸਟੋਰ ਖੁੱਲ੍ਹੇ, ਤੁਸੀਂ ਆਪਣੀ ਦਵਾਈ ਲੈਣੀ ਨਾ, ਤੁਸੀਂ ਜਾਓ, ਤੁਸੀਂ ਖਾਣਾ ਲੈਣੀ ਨਾ, ਤੁਸੀਂ ਜਾਓ, ਇਹ ਦੋ ਚੀਜ਼ਾਂ ਖੁੱਲ੍ਹੀਆਂ। ਤੁਸੀਂ ਬਿਨਾਂ ਮਕਸਦ ਬਾਹਰ ਗਏ, ਤੁਹਾਨੂੰ ਪੁਲਿਸ ਵਾਲੇ ਫਿਰ ਫੜ ਕੇ ਛਿੱਤਰ ਫੇਰਦੇ ਨੇ। ਸੋ ਉਹ ਵੀ ਮੈਂ ਵੀਡੀਓ ਪਾਵਾਂਗਾ, ਇੱਥੇ ਵੀਡੀਓ ਮੇਰੇ ਬੜੀਆਂ ਆਈਆਂ ਨੇ, ਮੇਰੀਆਂ ਤੁਹਾਨੂੰ ਪਾਵਾਂਗਾ ਮੈਂ ਇਨਸ਼ਾਅੱਲਾ। ਔਰ ਤੁਸੀਂ ਵੇਖਿਓ ਕਿ ਆਪਣੇ ਰੈਸਕਿਊਰਾਂ ਨੂੰ ਤਾਮਲ ਕਰਨਾ, ਜੇ ਫਾਰ ਐਗਜ਼ਾਮਪਲ ਇਹਨਾਂ ਦਿਨਾਂ ਦੇ ਵਿੱਚ ਤੁਹਾਨੂੰ ਜਿਹੜਾ ਨਾ ਇਸ ਬਿਮਾਰੀ ਤੋਂ ਬੰਦਾ ਰਿਕਵਰ, ਜਿਹੜਾ 90% ਬੰਦਾ ਜਿਹੜਾ ਨਾ ਰਿਕਵਰ ਹੋ ਜਾਂਦਾ, 10% ਜਿਹੜਾ ਚਾਂਸ ਹੁੰਦੇ, ਜਿਹੜਾ ਬੰਦਾ ਜ਼ਿਆਦਾ ਸੀਰੀਅਸ ਹੁੰਦਾ ਉਹ ਰਿਕਵਰ ਨਹੀਂ ਹੁੰਦਾ। ਸੋ ਇਹਦੇ ਵਾਸਤੇ ਤੁਸੀਂ, ਤੁਹਾਨੂੰ ਫਲੂ ਹੁੰਦਾ ਵਾ, ਤੁਸੀਂ ਘਰ ਦਵਾਈ ਖਾਓ, ਤੁਸੀਂ ਘਰ ਫਸਟ ਏਡ ਕਰੋ, ਤੁਹਾਨੂੰ ਗਲੇ 'ਚ ਖੁਰਾਸ਼ ਹੁੰਦੀ, ਤੁਸੀਂ ਘਰ ਫਸਟ ਏਡ ਕਰੋ, ਜ਼ਿਆਦਾ ਜਿਹੜਾ ਤੁਸੀਂ ਫਸਟ ਏਡ ਆਪਣੀ ਘਰ ਕਰੋ, ਇਨਸ਼ਾਅੱਲਾ ਤੁਸੀਂ ਠੀਕ ਰਹੋਗੇ। ਸੋ ਤੁਸੀਂ ਜ਼ਿਆਦਾ ਸੀਰੀਅਸ ਹੁੰਦੇ ਆ, ਜੇ ਤੁਹਾਨੂੰ ਲੱਗਦਾ ਕਿ ਜ਼ਿਆਦਾ ਸੀਰੀਅਸ ਮੇਰੇ ਕੋਲ ਨਹੀਂ ਹੁੰਦਾ, ਜਾਣਾ ਤੁਸੀਂ ਫਿਰ ਹੋਸਪਿਟਲ ਜਾਓ, ਹੋਸਪਿਟਲ ਵਾਲਿਆਂ ਨੂੰ ਤਾਮਨ ਕਰੋ, ਜਿੰਨੀ ਵੀ ਦਿਨ ਤਾਦਾਦ ਘੱਟ ਹੋਏਗੀ ਉਨੇ ਜਲਦੀ ਤੁਸੀਂ ਰਿਕਵਰ ਹੋਵੋਗੇ, ਤੁਹਾਨੂੰ ਉਨਾ ਅੱਛਾ ਪ੍ਰੋਟੋਕੋਲ ਮਿਲੇਗਾ। ਸੋ ਗਰੀਬ ਲੋਕ ਨੇ ਜਿਹੜੇ ਉਹਨਾਂ ਦੀ ਮਦਦ ਕਰੋ, ਜੇ ਤਾਂ ਤੁਸੀਂ ਸਾਹਿਬ ਇਸਤਤਾਬ ਹੋ, ਤੁਹਾਡੇ ਕੋਲ ਇੰਨੇ ਪੈਸੇ ਹੈਗੇ ਨੇ, ਤੁਸੀਂ ਗਰੀਬ ਲੋਕਾਂ ਦੀ ਮਦਦ ਕਰੋ, ਯੂ ਕੈਨ ਗਿਵ ਅ ਪੂਅਰ ਪੀਪਲ। ਤੁਸੀਂ ਮਾਸਕ ਬਣਾ ਕੇ ਤੁਸੀਂ ਵੇਚ ਸਕਦੇ, ਤੁਸੀਂ ਮਾਸਕ ਬਣਾ ਕੇ ਵੰਡ ਸਕਦੇ ਹੋ, ਸੋ ਤੁਸੀਂ ਰਾਸ਼ਨ ਲੈ ਕੇ ਗਰੀਬਾਂ ਨੂੰ ਦੇ ਸਕਦੇ ਹੋ। ਸੋ ਬਾਕੀ ਇਹ ਚੀਜ਼ਾਂ ਨੇ, ਇਸ ਤੋਂ ਬਚੋ ਜਿੰਨਾ ਬਚ ਸਕਦੇ ਹੋ। ਬਾਕੀ ਆਪਾਂ ਇੱਕ ਹੋਰ ਕੰਮ ਸ਼ੁਰੂ ਕਰਨਾ ਵਾ, ਆਪਾਂ ਮੀਮਸ ਕੰਪੀਲੇਸ਼ਨ ਵੀ ਸ਼ੁਰੂ ਕਰਾਂਗੇ ਇਨਸ਼ਾਅੱਲਾ, ਜੇ ਤਾਂ ਰੱਬ ਨੇ ਚਾਹਿਆ ਇਨਸ਼ਾਅੱਲਾ ਮੀਮਾਂ ਬਣਾਇਆ ਕਰਾਂਗੇ। ਸੋ ਸਟੇ ਹੋਮ, ਸੇਵ ਲਾਈਫ, ਮਿਲਦੇ ਹਾਂ ਫਿਰ ਜੀ ਅਗਲੀ ਵੀਡੀਓ, ਟਾਟਾ ਬਾਏ।